हेलो एवरीवन, वेलकम टू विक्टर्स नॉलेज। दिस इज चीनू शर्मा। सो आज का जिहड़ा सेशन है ये बहुत इंपॉर्टेंट होने वाला है। एक तो ये मैं जिहड़ा एक्साइज टैक्सेशन का कोर्स लॉन्च कर जा रही हूँ वो बारे डिटेल डिस्कशन करूंगी, नाल ही जिहड़ा फर्स्ट लैक्चर रहेगा टैक्सेशन का इन द फॉर्म ऑफ डेमो लैक्चर, सो अज आप करांगे। सो नाउ लेट्स गेट स्टार्टेड। सो बिफोर बिगनिंग विद अ डेमो लेक्चर, लेट्स फर्स्टली लुक इन टू द डिटेल्स ऑफ टू इंपॉर्टेंट कोर्सेज दैट आई हैव लॉन्च रीसेंटली। सो सब तो पहला एक्साइज एंड टैक्सेशन इंस्पैक्टर का कोर्स है, जिहड़ा कोर्स है ये अंदर थोड़ा वीडियो लैक्चर्स मिल रहे हैं, दैन थोनू नोट्स। एक चीज़ इंपॉर्टेंट तुम्हें नोट करनी है कि नोट्स थोनू कंप्लीट पूरे के पूरे सिलेबस से मिल रहे हैं। ऑलसो काफ़ी सारे स्टूडेंट्स का डाउट है, क्वेश्चन है कि जे बाई चांस फ्यूचर के जो कोई अपडेटेड सिलेबस आता उस कोई चेंज होगी तो तुम सू इस कोर्स के अंदर वो भी प्रोवाइड करवाओगे? द आंसर इज डेफिनेटली येस, आई विल बी प्रोवाइडिंग यू अपडेटेड लैक्चर्स प्लस नोट्स। सो जो कोई भी चेंज आती है स्पैशली टैक्सेशन वाला जो मेजर पार्ट है वो या कोई ईवन नवा सबजैक्ट आ जाता है तो वह थोड़ा पूरा का पूरा नोट्स प्लस वीडियो लैक्चर इसे कोर्स के अंदर प्रोवाइड करवाया जाओ। ऑलसो मॉक टेस्ट थोड़ा मिलेंगे, दैन करंट अफेयर। करंट अफेयर के भी मैं 6 मंथ्स के मेगा सैशन लाऊंगी सबजैक्ट वाइज डिटेल्ड। ऑलसो वन मोर थिंग, जे तुम कंप्लीट कोर्स बाय करते हो ₹3500 का तो नाल थोनू जिहड़ा PSSB क्लर्क ते ग्राम सेवक का वीडियो कोर्स है जिदे विच ये सारे सबजैक्ट्स इंक्लूडिड ने 100% फ्री मिल रहा है। ऑलसो बाय दिस एक्साइज कोर्स एंड गैट 100% डिस्काउंट ऑन ऑल अपकमिंग पेड कोर्सिज। फ्यूचर विच मैं जेड़ा मर्जी पेड कोर्स लॉन्च करूँगी हर कोर्स थोनू 100% फ्री मिलेगा। वन मोर इंपॉर्टेंट थिंग दैट आई वुड लाइक टू एड ऑन हेयर, एक इंपॉर्टेंट चीज़, जेडे भी वीडियो लैक्चर्स ने उन्होंने अंदर स्टूडेंट्स नू डाउट सी कि सानू लैंग्वेज ते पंजाब जीके दे वीडियो लैक्चर भी चाहिए ने एक्साइज कोर्स के अंदर। सो थोनू जेडे ओ प्रॉपर लैक्चर्स ने डिटेल्ड इंग्लिश पंजाबी ते पंजाब जीके एंड हिस्ट्री दे ओ भी हुण प्रोवाइड मैं करवा रही हाँ अंडर दिस एक्साइज एंड टैक्सेशन कोर्स। सो इफ यू आर इंटरेस्टेड इन बाइंग दिस कोर्स यू कैन सेंड ईमेल ऑन legalvictor02896@gmail.com। सो ये सारा मैं शेयर किया हुआ थोड़े नाल पहला भी टैलीग्राम उत्ते, इंस्टाग्राम, दैन यूट्यूब की कम्युनिटी पोस्ट विच भी पूरा टाइम टेबल है, शेड्यूल है। सो 23 मई तो पहला जिहड़ा लैक्चर है वह स्टार्ट हो जूगा। लैक्चर थोनू लिंक जिहड़ा लैक्चर दा वह थोड़ी ईमेल उत्ते ही मिलेगा, जिहड़ी ईमेल दे नाल तुसीं अपनी यूट्यूब नू लॉगिन किया होया उसी ईमेल उत्ते थोनू लैक्चर दा लिंक मिलेगा एज पर शेड्यूल। सो कोई भी ये नहीं है कि दिन मिस होगा, थोनू लैक्चर नहीं मिलेगा। सो 23 मई तो स्टार्ट होकर 4 जुलाई तक का यह पूरा जिहड़ा कोर्स है एक्साइज टैक्सेशन का यह मैं कंप्लीट करवाऊंगी। सो हुण आपां स्टार्ट करदे हां अपने टॉपिक तो, दैट इज नीति आयोग। नीति आयोग जदों भी आपां वर्ड सुनदे हां आपां नूं पता चल जांदा एक चीज़ कि नीति आयोग कैड़ी ऑर्गनाइजेशन है जिहड़ी अपने लिए प्लान बनाउंदी है। शुरुआत तो नीति आयोग नहीं सी, इस तो पहला जिहड़ा कमीशन जिहड़ी ऑर्गनाइजेशन अपने लिए प्लानिंग का काम करती सी उहदा नाम सी योजना कमीशन, प्लानिंग कमीशन। जदों देश आजाद होया आपां नूं पता है हालात बहुत बुरे सी, काफ़ी सारे सैक्टर सी जिन्हां उत्ते अलग तो फोकस देने की जरूरत सी। सो उहदे लई भारत की सरकार ने 15 मार्च 1950 एक कमीशन तैयार किया अलग तो, जिहदा सिर्फ काम सी देश की इकोनमी नूं आर्थिक हालत नूं सुधारन दे लई हर सैक्टर नूं फोकस करके प्लान बनाउणे। सो जदों हुणे 15 मार्च 1950 प्लानिंग कमीशन बन गया, इन्हें की किया 5-5 साल के प्लान बनाए कि अगले 5 साल आपने ये चीज़ों पर फोकस करना है। विच दे कई बार हालात ऐसे हुए कि इन्हों छोटे प्लान बनाने पे जो सरकार ज़्यादा स्टेबल नहीं सीगा, ठहराव नहीं सी सरकार दे विच, एनुअल प्लान आए, रोलिंग प्लान आए, जिहड़ा वो सारा कंसैप्ट है वह आप इंडियन इकोनमी दे विच कवर करांगे इसे कोर्स के अंदर जिथे आप प्रॉपर प्लानिंग पढ़ांगे, दैन प्लानिंग कमीशन का बैकग्राउंड देखांगे। अज का अपना टॉपिक है नीति आयोग, सो आपने ये उत्ते ज़्यादा फोकस करना है। प्लानिंग कमीशन के पहले चेयरमैन कौन सी, दिस नेम इज़ वेरी इंपॉर्टेंट फॉर एग्जाम, वो सी उस समय के प्रधानमंत्री प्राइम मिनिस्टर जवाहर लाल नहरू। हुण इन्ने सालों तो यही कमीशन से जिहड़ा देश लई प्लान बना रहा है, पर आपां नूं पता है किन्नी इंप्रूवमेंट आई है, किन्ने अलग अलग सैक्टर्स होए ने, जिहड़ियां चीज़ां
ਆਜ਼ਾਦੀ ਦੇ ਸਮੇਂ ਵੀਕ ਸੀ, ਜ਼ਰੂਰੀ ਨਹੀਂ ਹੁਣ ਉਹ ਇੰਨੇ ਸਾਲਾਂ ਬਾਅਦ 70-75 ਸਾਲ ਬਾਅਦ ਉਹੀ ਚੀਜ਼ਾਂ ਹੁਣ ਵੀ ਵੀਕ ਹੋਣਗੀਆਂ। ਹੁਣ ਸ਼ਾਇਦ ਕਿਸੇ ਹੋਰ ਚੀਜ਼ਾਂ ਉੱਤੇ ਆਪਣੇ ਦੇਸ਼ ਨੂੰ, ਕਿਉਂਕਿ ਇੰਨੀ ਮਾਡਰਨਾਈਜੇਸ਼ਨ ਆ ਗਈ ਹੈ, ਇੰਡਸਟਰੀਲਾਈਜੇਸ਼ਨ ਵੱਧ ਗਈ ਹੈ, ਹੋਰ ਮੇਨ ਏਮ ਹੋਣੇ ਚਾਹੀਦੇ ਨੇ ਪਲੈਨਿੰਗ ਦੇ। ਸੋ ਇਹਦੇ ਲਈ ਜਿਹੜਾ ਪੁਰਾਣਾ ਕਮਿਸ਼ਨ ਸੀ ਹੁਣ ਉਹਦਾ ਕੰਮ ਇਫੈਕਟਿਵ ਸਾਬਿਤ ਨਹੀਂ ਹੋ ਰਿਹਾ ਸੀ, ਇਸ ਲਈ 2014 'ਚ ਸਰਕਾਰ ਨੂੰ ਲੱਗਿਆ ਕਿ ਪਲੈਨਿੰਗ ਕਮਿਸ਼ਨ ਨੂੰ ਖਤਮ ਕਰਕੇ ਆਪਾਂ ਨੂੰ ਇੱਕ ਨਵਾਂ ਕਮਿਸ਼ਨ ਲੈ ਕੇ ਆਉਣਾ ਚਾਹੀਦਾ। ਸੋ ਪਲੈਨਿੰਗ ਕਮਿਸ਼ਨ ਨੂੰ ਡਿਸੋਲਵ ਕਰਤਾ, ਰੱਦ ਕਰਤਾ। ਡੇਟ ਕੀ ਸੀ? ਡੇਟ ਇਜ਼ ਵੈਰੀ ਇੰਪੋਰਟੈਂਟ। 13 ਅਗਸਤ 2014 ਨੂੰ ਪਲੈਨਿੰਗ ਕਮਿਸ਼ਨ ਕਰਕੇ ਅਗਲੇ ਹੀ ਸਾਲ 1 ਜਨਵਰੀ 2000 ਇੱਕ ਨਵਾਂ ਇੰਸਟੀਟਿਊਸ਼ਨ ਸੈਟਅਪ ਕਰਤਾ ਜਿਹੜਾ ਆਪਣੇ ਦੇਸ਼ ਦੇ ਲਈ ਪਲਾਨ ਬਣਾਉ। ਉਹਦਾ ਨਾਮ ਰੱਖਿਆ ਗਿਆ ਨੀਤੀ ਆਯੋਗ। ਦਿਸ ਡੇਟ ਇਜ਼ ਵੈਰੀ ਵੈਰੀ ਇੰਪੋਰਟੈਂਟ। ਸੋ ਤਿੰਨ ਇੰਪੋਰਟੈਂਟ ਡੇਟਸ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਨੇ। ਪਲੈਨਿੰਗ ਕਮਿਸ਼ਨ ਕਦੋਂ ਬਣੀ? 15 ਮਾਰਚ 1950 ਖਤਮ ਹੋਈ। 13 ਅਗਸਤ 2014 ਨੀਤੀ ਆਯੋਗ ਬਣਿਆ। ਇਹਨੇ ਆਪਣਾ ਕੰਮ ਸਟਾਰਟ ਕਰਤਾ 1 ਜਨਵਰੀ 2015 ਤੋਂ। ਹੁਣ ਨੀਤੀ ਆਯੋਗ ਦਾ ਜਿਹੜਾ ਫੋਕਸ ਸੀ ਉਹ ਸੀ ਬੋਟਮ ਅਪ ਅਪਰੋਚ। ਬੋਟਮ ਅਪ ਅਪਰੋਚ ਦਾ ਮਤਲਬ ਹੁੰਦਾ ਹੈ ਇਹੋ ਇੱਕ ਇੰਪੋਰਟੈਂਟ ਆਰਗਨਾਈਜੇਸ਼ਨ ਜਿਹੜੀ ਨੀਚੇ ਤੋਂ ਡਿਵੈਲਪਮੈਂਟ ਸਟਾਰਟ ਕਰੇ। ਨੀਚੇ ਤੋਂ ਮਤਲਬ ਗਰਾਊਂਡ ਲੈਵਲ ਤੋਂ, ਜਿਹੜੀਆਂ ਲੋਐਸਟ ਲੈਵਲ ਦੀਆਂ ਪ੍ਰੋਬਲਮਸ ਨੇ, ਜਿਵੇਂ ਪਾਵਰਟੀ ਹੋ ਗਈ, ਗਰੀਬੀ। ਆਪਾਂ ਨੂੰ ਪਤਾ ਹੈ ਕਿੰਨੀ ਜ਼ਿਆਦਾ ਇਸ ਟਾਈਮ ਦੀ ਮੇਜਰ ਇਸ਼ੂ ਹੈ ਸਰਕਾਰ ਦੀ ਫੋਕਸ ਕਰਨ ਵਾਲੀ। ਦੈਨ ਜਿਹੜੇ ਵਿਲੇਜ ਲੈਵਲ ਹੈ ਉਹਨਾਂ ਦੀ ਡਿਵੈਲਪਮੈਂਟ, ਕੋਈ ਰਿਮੋਟ ਏਰੀਆਜ਼ ਦੀ। ਸੋ ਇਸੇ ਲਈ ਨੀਤੀ ਆਯੋਗ ਦਾ ਮੇਨ ਮਕਸਦ ਹੈ ਕਿ ਆਪਾਂ ਨੇ ਉੱਪਰਲੀਆਂ ਦੇਸ਼ ਨੂੰ ਸਿਰਫ ਬਨਾਵਟੀ ਤੌਰ ਤੇ, ਸਿਰਫ ਦਿਖਾਉਣ ਦੇ ਲਈ ਆਪਾਂ ਨੇ ਡਿਵੈਲਪ ਨਹੀਂ ਕਰਨਾ, ਆਪਾਂ ਨੇ ਨੀਚੇ ਤੋਂ ਜਿਹੜਾ ਗਰਾਊਂਡ ਹੈ, ਬੇਸ ਹੈ, ਉੱਥੋਂ ਡਿਵੈਲਪਮੈਂਟ ਸਟਾਰਟ ਕਰਨੀ ਹੈ। ਸੋ ਇਹੀ ਬੋਟਮ ਅਪ ਅਪਰੋਚ ਦਾ ਮਤਲਬ ਹੁੰਦਾ ਹੈ, ਪ੍ਰੋਗਰੈਸਿੰਗ ਅਪਵਰਡ ਫਰੋਮ ਦ ਲੈਵਲਸ। ਉਸ ਤੋਂ ਬਾਅਦ ਇਹਦਾ ਮੇਨ ਮਕਸਦ ਕੀ ਹੈ? ਆਪਾਂ ਨੇ ਇਹ ਅਪਰੋਚ ਅਪਣਾ ਕੇ ਕਿਹੜਾ ਟਾਰਗੇਟ ਅਚੀਵ ਕਰਨਾ? ਵਿਜ਼ਨ ਕੀ ਹੈ ਆਪਣੀ? ਉਹ ਹੈ ਮੈਕਸੀਮਮ ਗਵਰਨੈਂਸ। ਜ਼ਿਆਦਾ ਤੋਂ ਜ਼ਿਆਦਾ ਸਰਕਾਰਾਂ ਕਹਿੰਦੀਆਂ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਮਿਨੀਮਮ ਗਵਰਨਮੈਂਟ, ਈਕੋਇੰਗ ਦ ਸਪਿਰਿਟ ਆਫ ਕੋਪਰੇਟਿਵ ਫੈਡਰਲਿਜ਼ਮ। ਦਿਸ ਵਰਡ ਇਜ਼ ਵੈਰੀ ਵੈਰੀ ਇੰਪੋਰਟੈਂਟ। ਕੋਪਰੇਟਿਵ ਫੈਡਰਲਿਜ਼ਮ ਦਾ ਮਤਲਬ ਹੈ ਜਿਹੜੀ ਹੁਣ ਪਹਿਲਾਂ ਵਾਲੀ ਪਲੈਨਿੰਗ ਕਮਿਸ਼ਨ ਸੀ ਉਹਦੀ ਮੇਨ ਕਮੀ, ਡਰੋਬੈਕ ਇਹੀ ਸੀ ਕਿ ਉਹ 5 ਸਾਲ ਦਾ ਪਲਾਨ ਬਣਾ ਦਿੰਦੀ ਸੀ ਪੂਰੇ ਦੇਸ਼ ਲਈ। ਹੁਣ ਨੀਤੀ ਆਯੋਗ ਕਹਿੰਦੀ ਕਿ ਜ਼ਰੂਰੀ ਨਹੀਂ ਜਿਹੜੀ ਰਿਕੁਆਇਰਮੈਂਟ ਪੂਰੇ ਦੇਸ਼ ਦੀ ਹੋਵੇ ਉਹੀ ਹਰ ਇੱਕ ਇੱਕ ਪਿੰਡ ਦੀ ਹੋਵੇ, ਹਰ ਗਰਾਊਂਡ ਲੈਵਲ ਦੀ ਹੋਵੇ, ਹਰ ਸਟੇਟ ਦੀ ਹੋਵੇ। ਹੋ ਸਕਦਾ ਕਿਸੇ ਸਟੇਟ ਵਿੱਚ ਪਾਵਰਟੀ ਉੱਤੇ ਮੇਨ ਫੋਕਸ ਕਰਨ ਦੀ ਜ਼ਰੂਰਤ ਹੈ, ਕਿਸੇ ਸਟੇਟ ਵਿੱਚ ਅਨਇੰਪਲੋਇਮੈਂਟ ਮੇਜਰ ਇਸ਼ੂ ਹੈ, ਕਿੱਥੇ ਫੂਡ ਸਿਕਿਉਰਿਟੀ ਮੇਜਰ ਇਸ਼ੂ ਹੈ, ਕਿੱਥੇ ਮਾਈਗ੍ਰੇਸ਼ਨ ਹੈ। ਸੋ ਇਸੇ ਲਈ ਨੀਤੀ ਆਯੋਗ ਨੇ ਕੋਪਰੇਟਿਵ ਫੈਡਰਲਿਜ਼ਮ ਦੀ ਅਪਰੋਚ ਅਪਣਾਈ ਹੈ, ਜਿਹਦਾ ਮਤਲਬ ਹੈ ਕਿ ਜਦੋਂ ਯੂਨੀਅਨ ਅਤੇ ਸਟੇਟ ਗਵਰਨਮੈਂਟ ਆਪਣੇ ਆਪਣੇ ਜਿਹੜੇ ਕੰਮ ਨੇ ਉਹਨਾਂ ਨੂੰ ਆਪਣੀ ਸਟੇਟ, ਆਪਣੀ ਜਗ੍ਹਾ ਦੇ ਅਕੋਰਡਿੰਗ ਦੇਖ ਕੇ ਕਰਨ, ਜਿਹੜੀਆਂ ਪਾਲਿਸੀਆਂ ਨੇ ਜਦੋਂ ਵੀ ਨੀਤੀ ਆਯੋਗ ਤਿਆਰ ਕਰਦੀ ਹੈ ਤਾਂ ਉੱਥੇ ਉਹ ਜਿਹੜੇ ਸਟੇਟ ਦੇ ਹੈਡਸ ਨੇ, ਚੀਫ ਮਿਨਿਸਟਰ ਨੇ, ਕੋਈ ਯੂਟੀ ਦੇ ਹੈ, ਸਾਰਿਆਂ ਨੂੰ ਉੱਥੇ ਬੁਲਾਇਆ ਜਾਂਦਾ ਹੈ, ਐਡਮਿਨਿਸਟ੍ਰੇਟਰ ਨੂੰ ਉਹਨਾਂ ਦੀ ਰਾਏ ਪੁੱਛੀ ਜਾਂਦੀ ਹੈ, ਫਿਰ ਨੀਤੀ ਆਯੋਗ ਪਾਲਿਸੀ ਤਿਆਰ ਕਰਦੀ ਹੈ। ਇੱਕ ਹੋਰ ਇੰਪੋਰਟੈਂਟ ਕੁਐਸਚਨ ਹੈ ਜਿਹੜਾ ਐਗਜ਼ਾਮ ਵਿੱਚ ਬਾਰ ਬਾਰ ਪੁੱਛਿਆ ਜਾਂਦਾ ਹੈ, ਫੁੱਲ ਫਾਰਮ ਆਫ ਨੀਤੀ ਆਯੋਗ। ਦਿਸ ਇਜ਼ ਵੈਰੀ ਵੈਰੀ ਇੰਪੋਰਟੈਂਟ, ਨੈਸ਼ਨਲ ਇੰਸਟੀਟਿਊਸ਼ਨ ਫਾਰ ਟ੍ਰਾਂਸਫਾਰਮਿੰਗ ਇੰਡੀਆ। ਸੋ ਹੁਣ ਆਪਾਂ ਨੇ ਬੇਸਿਕ ਜਿਹਾ ਸਮਝ ਲਿਆ ਕਿ ਜਿਹੜੀ ਨੀਤੀ ਆਯੋਗ ਹੈ ਉਹਦਾ ਕੰਮ ਕੀ ਹੈ। ਨੀਤੀ ਆਯੋਗ ਹਰ ਸੈਕਟਰ, ਹਰ ਵਰਗ ਦੇ ਲੋਕਾਂ ਦਾ ਧਿਆਨ ਰੱਖਦੇ ਹੋਏ ਪਿੰਡਾਂ ਤੋਂ ਸ਼ੁਰੂ ਹੋ ਕੇ, ਰਿਮੋਟ ਏਰੀਆਜ਼ ਤੋਂ ਸ਼ੁਰੂ ਹੋ ਕੇ ਉੱਪਰ ਜਾਂਦੀ ਹੈ, ਪੂਰੇ ਦੇ ਪੂਰੇ ਇੰਡੀਆ ਲੈਵਲ 'ਤੇ ਮੈਟਰੋ ਸਿਟੀਜ਼ ਤੱਕ ਪਲਾਨ ਤਿਆਰ ਕਰਦੀ ਹੈ ਦੇਸ਼ ਦੀ ਆਰਥਿਕ ਹਾਲਤ ਨੂੰ ਸੁਧਾਰਨ ਦੇ ਲਈ। ਸੋ ਇਹਦੇ ਲਈ ਹੁਣ ਆਪਾਂ ਹੁਣ ਦੇਖਾਂਗੇ ਕਿ ਇਹ ਜਿਹੜੀ ਨੀਤੀ ਆਯੋਗ ਬਾਡੀ ਹੈ ਇਹ ਚੱਲਦੀ ਕਿਵੇਂ ਹੈ, ਇਹ 'ਚ ਕੌਣ ਕੌਣ ਬੈਠਦਾ, ਕਿਹਦੀ ਕਿਹਦੀ ਸਲਾਹ ਲਈ ਜਾਂਦੀ ਹੈ, ਕਿਹੜੇ ਮੈਂਬਰ ਨੇ, ਹੈੱਡ ਕੌਣ ਕਰਦਾ। ਇੱਕ ਇੰਪੋਰਟੈਂਟ ਚੀਜ਼ ਤੁਸੀਂ ਦਿਮਾਗ 'ਚ ਰੱਖ ਲਓ, ਚਾਹੇ ਨੀਤੀ ਆਯੋਗ ਹੈ ਜਾਂ ਪਹਿਲਾਂ ਵਾਲਾ ਪਲੈਨਿੰਗ ਕਮਿਸ਼ਨ ਸੀ, ਇਹਨੂੰ ਹੈੱਡ ਕਰਨਗੇ ਮੌਜੂਦਾ ਪ੍ਰਧਾਨ ਮੰਤਰੀ। ਸੋ ਇਸ ਸਮੇਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੀਤੀ ਆਯੋਗ ਨੂੰ ਹੈੱਡ ਕਰ ਰਹੇ ਨੇ। ਚੇਅਰਪਰਸਨ ਕੌਣ ਹੋਣਗੇ? ਪ੍ਰਾਈਮ ਮਿਨਿਸਟਰ। ਵਾਈਸ ਚੇਅਰਪਰਸਨ ਪ੍ਰਾਈਮ ਮਿਨਿਸਟਰ ਹੀ ਅਪੁਆਇੰਟ ਕਰਨਗੇ। ਦੈਨ ਗਵਰਨਿੰਗ ਕਾਉਂਸਿਲ, ਉਹਦੇ 'ਚ ਸਾਰੀ ਸਟੇਟਸ ਦੇ, ਜਿੰਨੀਆਂ ਵੀ ਇੰਡੀਆ ਦੀਆਂ ਸਟੇਟਸ ਨੇ ਅਤੇ ਯੂਨੀਅਨ ਟੈਰੀਟਰੀਜ਼ ਨੇ, ਉਹਨਾਂ ਦੇ ਚੀਫ ਮਿਨਿਸਟਰ ਅਤੇ ਲੈਫਟੀਨੈਂਟ ਗਵਰਨਰਸ ਰਿਸਪੈਕਟਿਵਲੀ ਬੁਲਾਏ ਜਾਣਗੇ। ਉਸ ਤੋਂ ਬਾਅਦ ਇੰਪੋਰਟੈਂਟ ਚੀਜ਼ ਆਉਂਦੀ ਹੈ, ਨੀਤੀ ਆਯੋਗ ਰੀਜਨ ਏਰੀਆ ਵਾਈਜ਼ ਵੀ ਕੰਮ ਕਰਦਾ। ਉਹਨੇ ਇੱਕ ਰੀਜਨਲ ਕਾਉਂਸਿਲ ਤਿਆਰ ਕੀਤੀ ਹੋਈ ਹੈ, ਜਿਵੇਂ ਨੌਰਥ ਈਸਟ ਰੀਜਨ ਦੀ, ਦੈਨ ਸਾਊਥ ਦੀ। ਸੋ ਉਹਨੂੰ ਵੀ ਐਡਰੈਸ ਕੀਤਾ ਜਾਂਦਾ ਹੈ ਉੱਥੇ ਉਸ ਕਾਉਂਸਿਲ ਦੇ ਅੰਦਰ, ਅਲੱਗ ਅਲੱਗ ਰੀਜਨ ਸਪੈਸੀਫਿਕ ਇਸ਼ੂਜ਼ ਨੂੰ। ਜਿਹੜੇ ਰੀਜਨਲ ਕਾਉਂਸਿਲ ਹੈ ਇਹਦੇ ਵਿੱਚ ਵੀ ਮੁੱਖ ਮੰਤਰੀ ਹੁੰਦੇ ਨੇ, ਲੈਫਟੀਨੈਂਟ ਗਵਰਨਰ ਹੁੰਦੇ ਨੇ,
ਤੇ ਇਹਨੂੰ ਹੈੱਡ ਕਰਦੇ ਹੋ ਜਾਂ ਤਾਂ ਪ੍ਰਧਾਨ ਮੰਤਰੀ ਖੁਦ ਜਾਂ ਫਿਰ ਆਪਣੇ ਬਿਹਾਫ ਤੇ ਕੋਈ ਆਪਣਾ ਨੋਮਿਨੀ ਅਪੁਆਇੰਟ ਕਰ ਦਿੰਦੇ ਨੇ ਐਸ ਚੇਅਰਪਰਸਨ ਆਫ ਦਿਸ ਰੀਜਨਲ ਕਾਉਂਸਿਲ। ਦੈਨ ਕੁਝ ਐਡਹੌਕ ਮੈਂਬਰ ਆਉਂਦੇ ਨੇ। ਐਡਹੌਕ ਮੈਂਬਰ ਕੀ ਨੇ? ਦੋ ਮੈਂਬਰ ਐਕਸ ਓਫੀਸ਼ੀਓ ਕਪੈਸਿਟੀ ਦੇ ਵਿੱਚ ਇੰਡੀਆ ਦੇ ਟੌਪ ਮੋਸਟ ਲੀਡਿੰਗ ਰਿਸਰਚ ਇੰਸਟੀਚਿਊਟ ਤੋਂ ਬੁਲਾਏ ਜਾਂਦੇ ਨੇ ਰੋਟੇਸ਼ਨਲ ਬੇਸਿਸ ਤੇ। ਫੋਰ ਐਗਜ਼ਾਮਪਲ, ਮੰਨ ਲਓ ਸਰਕਾਰ ਦਾ ਇੱਕ ਇਸ ਸਾਲ ਦਾ ਮੇਨ ਮਕਸਦ ਹੈ ਕਿ ਦੇਸ਼ ਵਿੱਚ ਆਪਾਂ ਨੇ ਡਿਫੈਂਸ ਨੂੰ ਕਿਵੇਂ ਸਟਰੋਂਗ ਕਰਨਾ ਹੈ। ਉੱਥੇ ਕੀ ਹੈ, ਹੋ ਸਕਦਾ ਉਹ DRDO ਦੇ ਚੇਅਰਮੈਨ ਨੂੰ, ਉਸ ਰਿਸਰਚ ਇੰਸਟੀਚਿਊਟ ਦੇ ਹੈੱਡ ਨੂੰ ਬੁਲਾ ਲੈਣ। ਸੋ ਇਸ ਤਰੀਕੇ ਦੇ ਨਾਲ ਡਿਪੈਂਡ ਕਰਦਾ ਕਿ ਨੀਤੀ ਆਯੋਗ ਦਾ ਪਲਾਨ ਕੀ ਹੈ, ਉਹ ਕਿਸ ਤਰੀਕੇ ਦੇ ਇੰਪੋਰਟੈਂਟ ਗਾਈਡੈਂਸ ਜਾਂ ਐਡਵਾਈਸ ਲੈਣੀ ਚਾਹੁੰਦੇ ਨੇ। ਸੋ ਉਸ ਹਿਸਾਬ ਨਾਲ ਰੋਟੇਸ਼ਨਲ ਬੇਸਿਸ ਉੱਤੇ ਦੋ ਮੈਂਬਰ ਐਡਹੌਕ ਮੈਂਬਰਸ਼ਿਪ ਜਿਹੜੀ ਦਿੱਤੀ ਗਈ ਹੈ, ਇਹ ਪੋਜੀਸ਼ਨ ਹੈ ਲੀਡਿੰਗ ਰਿਸਰਚ ਇੰਸਟੀਚਿਊਟ ਦੇ ਜਿਹੜੇ ਪ੍ਰੋਪਰ ਹੈੱਡ ਨੇ, ਚੇਅਰਪਰਸਨ ਨੇ, ਉਹਨਾਂ ਨੂੰ ਬੁਲਾਇਆ ਜਾਂਦਾ। ਐਕਸ ਓਫੀਸ਼ੀਓ ਮੈਂਬਰ, ਚਾਰ ਯੂਨੀਅਨ ਕਾਉਂਸਿਲ ਦੇ ਮਿਨਿਸਟਰ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਨੋਮੀਨੇਟ ਕਰਨਗੇ, ਉਹ ਵੀ ਇਹਦੇ 'ਚ ਹੋਣਗੇ। ਤੇ ਇਹ ਮੈਕਸੀਮਮ ਨੰਬਰ ਹੈ, ਦੋ ਵੀ ਬੁਲਾ ਕਰ ਸਕਦੇ ਨੇ ਨੋਮੀਨੇਟ, ਇੱਕ ਵੀ, ਤਿੰਨ ਵੀ, ਤੇ ਮੈਕਸੀਮਮ ਇਜ਼ 4। ਚੀਫ ਐਗਜ਼ੀਕਿਊਟਿਵ ਆਫੀਸਰ, ਪ੍ਰਾਈਮ ਮਿਨਿਸਟਰ ਹੀ ਅਪੁਆਇੰਟ ਕਰਨਗੇ ਇੱਕ ਪੱਕੇ ਸਮੇਂ ਦੇ ਲਈ, ਇੱਕ ਪ੍ਰੋਪਰ ਫਿਕਸ ਟੈਨਿਓਰ ਦੇ ਲਈ। ਜੋ ਭਾਰਤ ਸਰਕਾਰ ਦੇ ਵਿੱਚ ਸੈਕਰੇਟਰੀ ਦੇ ਰੈਂਕ ਦੇ ਪਰਸਨ ਹੋਣਗੇ, ਉਹਨਾਂ ਨੂੰ ਨੀਤੀ ਆਯੋਗ ਦੇ CEO ਚੀਫ ਐਗਜ਼ੀਕਿਊਟਿਵ ਆਫੀਸਰ ਬਣਾਇਆ ਜਾਊਗਾ। ਦੈਨ ਸਪੈਸ਼ਲ ਇਨਵਾਈਟਿਸ, ਕਈ ਵਾਰੀ ਕੀ ਹੈ, ਪ੍ਰਾਈਮ ਮਿਨਿਸਟਰ ਕਿਸੇ ਸਪੈਸ਼ਲਿਸਟ ਦੀ ਕੋਈ ਨੌਲੇਜ ਲੈਣਾ ਚਾਹੁੰਦੇ ਨੇ, ਐਡਵਾਈਸ ਲੈਣਾ ਚਾਹੁੰਦੇ ਨੇ, ਕੋਈ ਐਕਸਪਰਟ ਓਪੀਨੀਅਨ ਲੈਣਾ ਚਾਹੁੰਦੇ ਨੇ। ਸੋ ਉੱਥੇ ਉਹ ਵੈਸੇ ਹੀ ਜਿਵੇਂ ਕੋਈ ਟੈਂਪਰੇਰੀ ਤੌਰ ਤੇ ਕਿਸੇ ਮੀਟਿੰਗ ਦੇ ਵਿੱਚ ਕੋਈ ਸਪੈਸ਼ਲ ਇਨਵਾਈਟ ਕਰਕੇ ਕਿਸੇ ਐਕਸਪਰਟ ਨੂੰ, ਸਪੈਸ਼ਲਿਸਟ ਨੂੰ ਵੀ ਬੁਲਾ ਸਕਦੇ ਨੇ। ਨੀਤੀ ਆਯੋਗ ਜਿਹੜੀ ਹੁਣ ਕੰਮ ਕਰਦੀ ਹੈ, ਇਹਨੇ ਆਪਣੇ, ਤੁਸੀਂ ਇਹ ਕਹਿ ਸਕਦੇ ਹੋ ਕਿ ਅਲੱਗ ਅਲੱਗ ਜਗ੍ਹਾ ਉੱਤੇ ਇੱਕ ਹੱਬ ਤਿਆਰ ਕੀਤੇ ਹੋਏ ਨੇ। ਹੱਬ ਦਾ ਮਤਲਬ ਹੈ ਕਿ ਇਹਨਾਂ ਨੇ ਆਪਣੀਆਂ ਫਰਦਰ ਬੋਡੀਜ਼ ਤਿਆਰ ਕੀਤੀਆਂ ਹੋਈਆਂ ਨੇ ਜਿਹੜੀਆਂ ਅਲੱਗ ਅਲੱਗ ਤਰੀਕੇ ਦਾ ਕੰਮ ਸਾਂਭਦੀਆਂ ਨੇ। ਸੋ ਉਹਦੇ ਵਿੱਚ ਕੀ ਹੈ, ਇੱਕ ਹੈ ਟੀਮ ਇੰਡੀਆ ਹੱਬ, ਜਿਹੜੀ ਪੂਰੀ ਦੇ ਪੂਰੀ ਦੇਸ਼ ਦੀ ਜਿਹੜੀ ਇੰਪੋਰਟੈਂਟ ਸਟੇਟਸ ਨੇ, ਸੈਂਟਰ ਨੇ, ਜੋ ਉਹਨਾਂ ਦੇ ਆਪਸ ਦੀ ਕੋਈ ਗੱਲਬਾਤ ਹੈ, ਕਿਸੇ 'ਚ ਕੋਈ ਕਨਫਲਿਕਟ ਹੈ, ਜਾਂ ਸਟੇਟਸ ਦੀ ਗੱਲ ਨੂੰ ਸੈਂਟਰ ਤੱਕ ਪਹੁੰਚਾਉਣਾ, ਸੈਂਟਰ ਦੀ ਗੱਲ ਨੂੰ ਸਟੇਟ ਤੱਕ ਪਹੁੰਚਾਉਣਾ, ਤਾਂ ਉਹਦੇ ਲਈ ਟੀਮ ਇੰਡੀਆ ਹੱਬ ਹੈ ਜਿਹੜੀ, ਇਹ ਟੀਮ ਕੰਮ ਕਰਦੀ ਹੈ ਨੀਤੀ ਆਯੋਗ ਦੀ। ਦੂਜੇ ਨੰਬਰ 'ਤੇ ਨੌਲੇਜ ਐਂਡ ਇਨੋਵੇਸ਼ਨ ਹੱਬ ਹੈ, ਜਿਹੜਾ ਇੰਪੋਰਟੈਂਟ ਨੀਤੀ ਆਯੋਗ ਦੀ ਪਲਾਨਿੰਗ, ਉਹਦੇ ਦਿਮਾਗ 'ਚ ਕੀ ਚੱਲ ਰਿਹਾ, ਐਜ਼ ਅ ਥਿੰਕ ਟੈਂਕ ਐਕੂਮੈਨ ਕੰਮ ਕਰਦੀ ਹੈ। ਜੋ ਵੀ ਇੰਪੋਰਟੈਂਟ ਨੀਤੀ ਆਯੋਗ ਨੇ ਪਾਲਿਸੀਆਂ ਤਿਆਰ ਕਰਨੀਆਂ ਨੇ, ਉਹਦੇ ਵਿੱਚ ਗਰੁੱਪ ਆਫ ਐਕਸਪਰਟ, ਥਿੰਕ ਟੈਂਕ ਦਾ ਬੇਸਿਕ ਮਤਲਬ ਵੀ ਹੁੰਦਾ ਹੈ ਗਰੁੱਪ ਆਫ ਐਕਸਪਰਟਸ ਨੂੰ ਇਕੱਠਾ ਕਰਕੇ ਜੋ ਵੀ ਇੰਪੋਰਟੈਂਟ ਪਾਲਿਸੀਆਂ ਤਿਆਰ ਕਰਨੀਆਂ ਨੇ ਉਹਨਾਂ ਨੂੰ ਕੀਤਾ ਜਾਂਦਾ ਹੈ। ਇਹਦੇ ਲਈ ਅਲੱਗ ਤੋਂ ਹੱਬ ਹੈ। ਸੋ ਉਰੇ ਮੈਂ ਰਿਪੀਟ ਕਰ ਦਿੰਦੀ ਹਾਂ, ਨੀਤੀ ਆਯੋਗ ਦੋ ਇੰਪੋਰਟੈਂਟ ਆਪਣੀਆਂ ਫਰਦਰ ਟੀਮਸ ਦੇ ਤੌਰ ਤੇ ਕੰਮ ਕਰਦੀ ਹੈ। ਇੱਕ ਹੈ ਟੀਮ ਇੰਡੀਆ ਹੱਬ, ਜਿਹਦੇ ਵਿੱਚ ਸੈਂਟਰ ਤੇ ਸਟੇਟ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਸਹੀ ਚੱਲਦੀ ਰਹੇ, ਕੋਈ ਮਿਸਕਮਿਊਨੀਕੇਸ਼ਨ ਹੋਵੇ, ਜੋ ਸਟੇਟਸ ਚਾਹੁੰਦੀਆਂ ਨੇ ਉਹ ਗੱਲ ਸੈਂਟਰ ਤੱਕ ਪਹੁੰਚਾਈ ਜਾਵੇ, ਉਸ ਚੀਜ਼ ਦਾ ਧਿਆਨ ਰੱਖਦੀ ਹੈ ਇਹ ਟੀਮ ਇੰਡੀਆ ਹੱਬ। ਦੂਜੀ ਇੱਕ ਐਕਸਪਰਟਸ ਦਾ ਗਰੁੱਪ ਹੈ, ਇੱਕ ਥਿੰਕ ਟੈਂਕ ਐਕੂਮੈਨ ਹੈ, ਨੌਲੇਜ ਤੇ ਇਨੋਵੇਸ਼ਨ ਹੱਬ ਦੇ ਤੌਰ ਤੇ ਜਿਹੜੀ ਕੰਮ ਕਰਦੀ ਹੈ। ਹੁਣ ਨੀਤੀ ਆਯੋਗ ਜਿਹੜੇ ਆਪਣੇ ਪਲਾਨਸ ਨੇ ਉਹਨਾਂ ਦੇ ਤਿੰਨ ਮੇਨ ਡਾਕੂਮੈਂਟ ਤਿਆਰ ਕਰਦੀ ਹੈ। ਜਿਵੇਂ ਆਪਾਂ ਨੇ ਪਲਾਨਿੰਗ ਕਮਿਸ਼ਨ ਵਿੱਚ ਆਪਾਂ ਨੂੰ ਪਤਾ ਹੈ 5 ਸਾਲਾ ਪਲਾਨ ਸੀ ਜਾਂ ਇੱਕ 20-ਪੁਆਇੰਟ ਏਜੰਡਾ ਵੀ ਸੀਗਾ। ਸੋ ਉਸ ਤਰੀਕੇ ਦੇ ਨਾਲ ਜਿਹੜੀ ਨੀਤੀ ਆਯੋਗ ਹੈ ਇਹ ਆਪਣੇ ਇੱਕ ਕੈਟਲੌਗ ਕੱਢਦੀ ਹੈ, ਆਪਣੇ ਇੱਕ ਡਾਕੂਮੈਂਟ ਕੱਢਦੀ ਹੈ ਜਿਹਦੇ ਵਿੱਚ 3 ਸਾਲਾ ਪਲਾਨ ਹੁੰਦੇ ਨੇ, ਇੱਕ ਡਾਕੂਮੈਂਟ ਹੈ 7 ਸਾਲਾ ਪਲਾਨ ਦਾ, ਤੀਜਾ ਹੈ 15 ਸਾਲਾਂ ਦੇ ਵਿਜ਼ਨ ਡਾਕੂਮੈਂਟ। ਸੋ ਤੁਸੀਂ ਯਾਦ ਰੱਖਣਾ ਹੈ ਨੀਤੀ ਜਿਹੜੀ ਆਯੋਗ ਹੈ ਵੈਸੇ ਟਾਈਮ ਟੂ ਟਾਈਮ ਆਪਣੀ ਪਲਾਨ ਬਣਾਉਂਦੀ ਰਹਿੰਦੀ ਹੈ, ਪਰ ਇਹਦੇ ਕੁਝ ਅਲੱਗ ਤੋਂ ਡਾਕੂਮੈਂਟਸ ਨੇ ਜਿਹੜੇ ਲੌਂਗ ਟਰਮ ਵਿਜ਼ਨ ਦਿਖਾਉਂਦੇ ਨੇ। ਨੀਤੀ ਆਯੋਗ ਲੰਬੇ ਸਮੇਂ ਦੇ ਵਿੱਚ ਆਪਣੇ ਭਾਰਤ ਨੂੰ ਕਿੱਥੇ ਦੇਖਣਾ ਚਾਹੁੰਦੀ ਹੈ, ਉਹਦੇ ਕੀ ਪਲਾਨਸ ਨੇ ਦੇਸ਼ ਨੂੰ ਲੈ ਕੇ। ਸੋ ਉਹਦੇ ਲਈ ਇੱਕ ਹੈ 3-ਈਅਰ ਐਕਸ਼ਨ ਏਜੰਡਾ, ਦੈਨ 7-ਈਅਰ ਮੀਡੀਅਮ ਟਰਮ ਸਟ੍ਰੈਟਜੀ ਪੇਪਰ, ਦੈਨ ਇੱਕ ਹੈ ਵਿਜ਼ਨ ਡਾਕੂਮੈਂਟ, ਲੰਬੇ ਸਮੇਂ ਦੇ ਲਈ 15 ਸਾਲਾ ਵਿਜ਼ਨ ਡਾਕੂਮੈਂਟ। ਸੋ ਨੈਕਸਟ ਹੈ ਜਿਹੜੀ ਹੁਣ ਆਪਾਂ ਨੀਤੀ ਆਯੋਗ ਦੀ ਗੱਲ ਕਰ ਰਹੇ ਹਾਂ, ਨੀਤੀ ਆਯੋਗ ਨੂੰ ਲੈ ਕੇ ਆਉਣ ਦਾ ਮੇਨ ਮਕਸਦ ਕੀ ਸੀ, ਇਹਦੇ ਕੀ ਓਬਜੈਕਟਿਵ ਨੇ, ਇਹਦੇ ਪਿੱਛੇ ਮਨਸ਼ਾ ਕੀ ਰਹੀ ਹੈ ਸਰਕਾਰ ਦੀ, ਕਿਉਂ ਲਿਆਂਦੀ ਗਈ ਹੈ। ਸੋ ਸਭ ਤੋਂ ਪਹਿਲਾਂ ਆਪਾਂ ਓਬਜੈਕਟਿਵ ਦੇਖਾਂਗੇ, ਤੇ ਉਸ ਤੋਂ ਬਾਅਦ ਇਹ ਹੁਣ ਜਦੋਂ ਆ ਗਈ, ਹੁਣ ਆਪਾਂ ਨੂੰ ਪਤਾ ਹੈ 2015 ਤੋਂ ਕਾਫੀ ਸਾਲ ਹੋ ਗਏ, ਹੁਣ ਆਪਾਂ ਇਹਦੇ ਫਾਇਦੇ ਦੱਸ ਸਕਦੇ ਹਾਂ, ਆਪਣੇ ਸਾਹਮਣੇ ਇਹਦਾ ਪਿਛਲੇ ਆਲਮੋਸਟ 7-8 ਸਾਲਾਂ ਦਾ ਕੰਮ ਹੈ। ਸੋ ਨਾਓ ਇਟਸ ਦ ਰਾਈਟ ਟਾਈਮ ਦੈਟ ਵੀ ਕੈਨ ਟੈਲ ਕਿ ਇਹਦੀ ਇੰਪੋਰਟੈਂਸ ਕੀ ਆਪਾਂ ਨੂੰ ਦਿਖ ਰਹੀ ਹੈ। ਸੋ ਆਪਾਂ ਇਹਦੀ ਇੰਪੋਰਟੈਂਸ ਤੇ ਓਬਜੈਕਟਿਵ ਦੇਖਾਂਗੇ। ਸਭ ਤੋਂ ਪਹਿਲਾਂ ਲੈਟਸ ਲੁੱਕ ਇਨ ਟੂ ਦ ਇੰਪੋਰਟੈਂਟ ਓਬਜੈਕਟਿਵਸ। ਨੰਬਰ 1, ਕੋਪਰੇਟਿਵ ਫੈਡਰਲਿਜ਼ਮ, ਜੋ ਮੈਂ ਤੁਹਾਨੂੰ ਸਟਾਰਟਿੰਗ 'ਚ ਕਲੀਅਰ ਕਰਤਾ
कोऑपरेटिव फेडरलिज्म दा मतलब है फेडरल ते स्टेट। फेडरल हियर मीन्स यूनियन, सेंटर दी सरकार ते स्टेट दी सरकार दे आपस दे विच एक दूजे नू एक दूजे दी ओह सपोर्ट बन के काम करन उस चीज दा मेन ध्यान रखदी है नीति आयोग। ए नहीं कि सिर्फ जो सेंटर चाहुंदा ओही करी जाना, नीति आयोग दा मेन फोकस है कि ग्राउंड लेवल ते लोग की चाहुंदे ने, डिस्ट्रिक्ट लेवल ते, विलेज लेवल ते जिहड़ी पंचायत्स ने उहनां दी की डिमांड है, की उहनां दी जरूरतां ने, ओह सारियां चीज़ां उत्ते भी ध्यान दित्ता जांदा है। नेक्स्ट इज ओही सेम फॉर्मुलेट क्रेडिबल प्लान्स एट विलेज लेवल, क्योंकि नीति आयोग का मेन मकसद की है बॉटम अप अप्रोच, विलेजिस तो डेवलपमेंट शुरू करके उपर तक लेके जानी है। थर्ड इज इंटरेस्ट ऑफ नैशनल सिक्योरिटी, सो नीति आयोग का एक होर मेन मकसद है कि जिहड़ी देश दे अपने आर्थिक हालत सुधारन दे लई पॉलिसियां तैयार करनियां ने, स्ट्रैटेजियां बनाउणियां ने, वो इस तरीके नाल होण कि देश दे हित दे विच होण, इंटरेस्ट विच होण, नैशनल सिक्योरिटी उत्ते कोई भी प्रॉब्लम ना आवे, अपना देश अपने आप विच इन्ना ज़्यादा सैल्फ सफिशिएंट, सैल्फ रिलायंट, आत्म निर्भर होना चाहिए कि देश नू किसी होर दी बुरे समय दे विच जरूरत ना पवे। जिवें हुण कोविड-19 पेंडेमिक आया सी तां उत्थे भी नीति आयोग ने इस टाइप दीआं पॉलिसियां सरकार नू बना के दित्तियां कि देश ने की कहा, एक अपने पीएम ने अनाउंसमेंट करती कि आपां आत्म निर्भर भारत वाला जिहड़ा प्रोग्राम है, इनिशिएटिव है, इह स्टार्ट कर रहे हां। इहदा मकसद इही आ कि देश दी नैशनल सिक्योरिटी नू, देश की आर्थिक हालत को आप किवें स्ट्रोंग कर सकते हैं विद प्रॉपर इफेक्टिव प्लान्स। तो ये प्लान अपन कौन बना के दिंदी है? नीति आयोग। टू पे स्पेशल अटेंशन टू सैक्शन ऑफ सोसायटी दैट मे बी एट रिस्क, जेडे वर्नरेबल सैक्शनज ने, वर्नरेबल होंगे ने, जिमें पुअर हो गए, कोई डिप्रैसड क्लासिज के हो गए, दैन वी हैव विमेन, डिसेबल परसन, ये सारे सैक्टर वाले जोड़े अलग अलग लोग ने जो रिस्क के ने, ਜਿਹੜੇ ਵਰਨਰੇਬਲ ਕੈਟੇਗਰੀ ਚਾਹੁੰਦੇ ਨੇ ਉਹਨਾਂ ਲਈ ਵੀ ਪਲਾਨ ਬਣਾਉਣ ਦਾ ਕੰਮ ਕਰਦੀ ਹੈ ਨੀਤੀ ਆਯੋਗ। ਪ੍ਰੋਵਾਈਡ ਐਡਵਾਈਸ ਐਂਡ ਐਨਕਰੇਜ ਪਾਰਟਨਰਸ਼ਿਪ ਬਿਟਵੀਨ ਕੀ ਸਟੇਕ ਹੋਲਡਰ ਨੈਸ਼ਨਲ ਇੰਟਰਨੈਸ਼ਨਲ ਲਾਈਕ ਮਾਈਂਡਡ ਥਿੰਕ ਟੈਂਕ। ਹੁਣ ਨੀਤੀ ਆਯੋਗ ਕਹਿੰਦੀ ਕਿ ਸਿਰਫ ਆਪਣੇ ਦੇਸ਼ ਤੱਕ ਹੀ ਨਾ ਰਹੋ, ਬਾਹਰੋਂ ਇੰਨਾ ਜ਼ਿਆਦਾ ਆਪਣੇ ਦੇਸ਼ ਨੂੰ ਤੁਸੀਂ ਗਲੋਬਲ ਲੈਵਲ 'ਤੇ ਸਟੈਂਡ ਆਊਟ ਕਰੋ, ਵਧੀਆ ਦਿਖਾਓ, ਕਿ ਬਾਹਰੋਂ ਜਿਹੜੀਆਂ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਜ਼ ਨੇ, ਕੋਈ ਵੱਡੇ ਐਕਸਪਰਟ ਨੇ, ਥਿੰਕ ਟੈਂਕ ਨੇ ਇੰਟਰਨੈਸ਼ਨਲ ਲੈਵਲ 'ਤੇ, ਉਹ ਇੰਡੀਆ 'ਚ ਇਨਵੈਸਟਮੈਂਟ ਕਰਨੀ ਚਾਹੁਣ ਜਾਂ ਫਿਰ ਇੰਡੀਆ ਤੋਂ ਆਊਟਸੋਰਸ ਕਰਨ, ਸੋ ਦੈਟ ਇੰਡੀਆ ਦਾ ਜਿਹੜਾ ਯੂਥ ਹੈ ਉਹਨਾਂ ਨੂੰ ਪ੍ਰੋਪਰ ਇੱਕ ਪਲੈਟਫਾਰਮ ਮਿਲ ਸਕੇ। ਸੋ ਇਹਦੇ ਲਈ ਨੀਤੀ ਆਯੋਗ ਕੀ ਕਰਦੀ ਆ? ਅਲੱਗ ਅਲੱਗ ਐਜੂਕੇਸ਼ਨਲ ਪੋਲਿਸੀ ਰਿਸਰਚ ਇੰਸਟੀਟਿਊਸ਼ਨਸ ਦੇ ਨਾਲ ਮਿਲ ਕੇ ਉਹਨਾਂ ਦੀ ਸਲਾਹ ਲੈ ਕੇ ਅਲੱਗ ਅਲੱਗ ਪ੍ਰੋਗਰਾਮ ਚਲਾਉਂਦੀ ਹੈ। ਆਪਾਂ ਨੇ ਇੰਨੀ ਵਾਰੀ ਕਰੰਟ ਅਫੇਅਰ ਵਿੱਚ ਸੁਣਿਆ ਕਿ ਨੀਤੀ ਆਯੋਗ ਨੇ ਇਹ ਸਟੂਡੈਂਟਸ ਦੇ ਲਈ ਪ੍ਰੋਗਰਾਮ ਲਾਂਚ ਕੀਤਾ ਹੈ, ਇਸ ਸਟੇਟ ਵਿੱਚ ਟੀਚਰਸ ਦੇ ਲਈ ਪ੍ਰੋਗਰਾਮ ਲਾਂਚ ਕੀਤਾ ਹੈ। ਸੋ ਇਹਦਾ ਮੇਨ ਮਕਸਦ ਹੀ ਇਹੀ ਹੈ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿੰਨੀ ਜ਼ਿਆਦਾ ਜਿਹੜੀਆਂ ਵਧੀਆ ਚੀਜ਼ਾਂ ਨੇ ਉੱਥੇ ਸਪੋਰਟ ਲੈ ਕੇ ਦੇਸ਼ ਨੂੰ ਹੋਰ ਗਲੋਬਲ ਲੈਵਲ ਦੇ ਉੱਤੇ ਸਟੈਂਡ ਆਊਟ ਕੀਤਾ ਜਾ ਸਕੇ। ਦੈਨ ਲਾਸਟ ਇਜ਼ ਟੂ ਕ੍ਰੀਏਟ ਨੌਲੇਜ ਇਨੋਵੇਸ਼ਨ ਐਂਟਰਪ੍ਰੈਨਰ ਸਪੋਰਟ ਸਿਸਟਮ ਥਰੂ ਅ ਕਲੈਕਟਿਵ ਕਮਿਊਨਿਟੀ ਆਫ ਨੈਸ਼ਨਲ ਇੰਟਰਨੈਸ਼ਨਲ ਐਕਸਪਰਟ ਪ੍ਰੈਕਟੀਸ਼ਨਰ ਅਦਰ ਪਾਰਟਨਰ। ਸੇਮ ਉਹੀ ਚੀਜ਼ ਉਰੇ ਰਿਪੀਟ ਹੋ ਰਹੀ ਹੈ ਕਿ ਦੇਸ਼ ਦੇ ਅੰਦਰ ਇਸ ਤਰੀਕੇ ਦੀ ਕ੍ਰੀਏਟਿਵਿਟੀ ਲੈ ਕੇ ਆਓ, ਨੌਲੇਜ ਲੈ ਕੇ ਆਓ। ਬਿਜ਼ਨਸ ਐਂਟਰਪ੍ਰੈਨਰ ਸਪੋਰਟ ਸਿਸਟਮ ਹੈ ਕਿ ਜਿੰਨਾ ਹੋ ਸਕੇ ਬਿਜ਼ਨਸਮੈਨ ਦਾ ਵੀ ਸਪੋਰਟ ਲਓ, ਕਿਉਂਕਿ ਐਂਡ 'ਤੇ ਕੀ ਹੈ, ਆਪਾਂ ਨੂੰ ਫਾਈਨੈਂਸਿਸ ਚਾਹੀਦੇ ਨੇ। ਜੇ ਆਪਾਂ ਕੋਈ ਵੀ ਇੰਪੋਰਟੈਂਟ ਪ੍ਰੋਗਰਾਮ ਚਲਾਉਣਾ ਚਾਹੁੰਦੇ ਹਾਂ ਉਹਦੇ ਲਈ ਆਪਾਂ ਨੂੰ ਬਜਟਸ ਚਾਹੀਦੇ ਨੇ। ਸੋ ਉੱਥੇ ਐਂਟਰਪ੍ਰੈਨਰਸ ਦੀ ਵੀ ਹੈਲਪ ਲਓ, ਅਤੇ ਜਿਹੜਾ ਦੇਸ਼ ਦਾ ਯੂਥ ਹੈ ਸਪੈਸ਼ਲੀ, ਜਿੰਨਾ ਜ਼ਿਆਦਾ ਹੋ ਸਕੇ ਉਹਦੇ ਹਿੱਤ ਦੇ ਲਈ, ਉਹਨਾਂ ਦੀ ਗਰੋਥ ਦੇ ਲਈ ਪਾਲਿਸੀਆਂ ਤਿਆਰ ਕਰੋ। ਸੋ ਨੈਕਸਟ ਹੁਣ ਆਪਾਂ ਨੇ ਦੇਖਣਾ ਹੈ
ਕਿ ਜਿਹੜਾ ਨੀਤੀ ਆਯੋਗ ਹੈ ਉਹਦੇ ਆਪਾਂ ਨੂੰ ਕੀ-ਕੀ ਫਾਇਦੇ ਦੇਖਣ ਨੂੰ ਮਿਲ ਰਹੇ ਨੇ। ਸੋ ਸਭ ਤੋਂ ਪਹਿਲਾਂ ਜਿਹੜੀ 65 ਸਾਲਾਂ ਪੁਰਾਣਾ ਪਲੈਨਿੰਗ ਕਮਿਸ਼ਨ ਸੀ ਉਹਦਾ ਕੰਮ ਬਿਲਕੁਲ ਖਤਮ ਹੋ ਗਿਆ ਸੀ, ਬਿਲਕੁਲ ਹੀ ਉਹ ਇਸ ਸਮੇਂ ਦੇ ਅਨੁਸਾਰ ਮਿਲ ਕੇ ਪਲੈਨਿੰਗ ਨਹੀਂ ਕਰ پا ਰਹੀ ਸੀ, ਕਿਉਂਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਜਦੋਂ ਪਲੈਨਿੰਗ ਕਮਿਸ਼ਨ ਬਣਾਈ ਸੀ ਉਦੋਂ ਠੀਕ ਸੀ ਕਿ ਆਪਾਂ 5 ਸਾਲਾਂ ਦੇ ਲਈ ਇਕੱਠਾ ਪਲਾਨ ਬਣਾ ਲਿਆ। ਹੁਣ ਤਾਂ ਜਿਵੇਂ ਕੋਵਿਡ-19 ਦੀ ਸਿਚੁਏਸ਼ਨ ਆ ਗਈ ਸੀ, ਸਾਰੇ ਦੇ ਸਾਰੇ ਪਲਾਨ ਕੀਤੇ ਕਿਤਾਏ ਸਰਕਾਰ ਦੇ ਰੱਦ ਹੋ ਗਏ ਸੀ, ਕਿਉਂਕਿ ਇੰਨੀ ਅਨਸਰਟਨ ਸਿਚੁਏਸ਼ਨ ਸੀਗੀ, ਕੋਈ ਵੀ ਇਹਦੇ ਲਈ ਰੈਡੀ ਨਹੀਂ ਸੀਗਾ। ਸੋ ਇਸ ਸਮੇਂ ਜਿਵੇਂ ਕੋਵਿਡ-19 ਆਇਆ, ਇਸ ਤਰੀਕੇ ਦੀ ਇੱਕੋਦਮ ਅਨਸਰਟਨ ਸਿਚੁਏਸ਼ਨ ਨੂੰ ਟੈਕਲ ਕਰਨ ਦੇ ਲਈ ਨੀਤੀ ਆਯੋਗ ਨੇ ਹੀ ਇਫੈਕਟਿਵਲੀ ਕੰਮ ਕੀਤਾ। ਉਹਨੇ ਫਟਾਫਟ ਸਰਕਾਰ ਨੂੰ ਜੋ ਜੋ ਵਧੀਆ ਪਲਾਨ ਸੀ ਦੇਸ਼ ਦੀ ਆਰਥਿਕ ਹਾਲਤ ਨੂੰ ਸਟੇਬਲ ਕਰਨ ਦੇ ਲਈ ਉਹ ਬਣਾ ਕੇ ਦਿੱਤੇ। ਸੋ 65 ਸਾਲਾਂ ਪੁਰਾਣਾ ਜਿਹੜਾ ਪਲੈਨਿੰਗ ਕਮਿਸ਼ਨ ਸੀ ਹੈਡ ਬਿਕਮ ਅ ਰਿਡੰਡੈਂਟ ਆਰਗੇਨਾਈਜੇਸ਼ਨ, ਇਟ ਵਾਸ ਰੈਲੇਵੈਂਟ ਇਨ ਅ ਕਮਾਂਡ ਇਕਨੋਮੀ ਸਟਰਕਚਰ। ਕਮਾਂਡ ਇਕਨੋਮੀ, ਜਦੋਂ ਸਰਕਾਰ ਨੇ ਜੋ ਕਹਿਤਾ ਉਹ ਅਗਲੇ 5 ਸਾਲਾਂ ਤੱਕ ਉਵੇਂ ਹੋਈ ਜਾ ਰਿਹਾ ਸੀ, ਜੇ ਸਰਕਾਰ ਨੇ ਕਹਿਤਾ 5 ਸਾਲ ਤੱਕ ਸਿਰਫ ਪਾਵਰਟੀ ਉੱਤੇ ਫੋਕਸ ਕਰੋ ਉਹਦੇ ਉੱਤੇ ਕਰੋ, ਹੁਣ ਐਵੇਂ ਨਹੀਂ ਹੈ। ਹੁਣ ਕੀ ਹੈ, ਜਿਹੜੀ ਸਿਚੁਏਸ਼ਨ ਹੈ ਉਹ ਬਹੁਤ ਚੇਂਜ ਹੋ ਚੁੱਕੀ ਹੈ, ਕਮਾਂਡ ਇਕਨੋਮੀ ਨਹੀਂ ਹੈ, ਲੋਕਾਂ ਦੀ ਇਨਵੋਲਵਮੈਂਟ ਬਹੁਤ ਜ਼ਿਆਦਾ ਹੈ ਸਰਕਾਰ ਵਿੱਚ। ਨੈਕਸਟ ਇਜ਼ ਇੰਡੀਆ ਇਜ਼ ਅ ਡਾਇਵਰਸਿਫਾਈਡ ਕੰਟਰੀ। ਉਰੇ ਕੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜ਼ਰੂਰੀ ਨਹੀਂ ਜੋ ਪੰਜਾਬ ਸਟੇਟ ਦੀ ਰਿਕੁਆਇਰਮੈਂਟ ਹੈ, ਪੰਜਾਬ 'ਚ ਜੋ ਮੇਨ ਚੀਜ਼ਾਂ ਦੀ ਕਮੀ ਹੈ ਉਹੀ ਯੂਪੀ ਵਿੱਚ ਹੋਵੇ, ਉਹੀ ਕੇਰਲਾ ਵਿੱਚ ਹੋਵੇ। ਸੋ ਅਲੱਗ ਅਲੱਗ ਫੇਜ਼ਿਸ ਨੇ ਜਿਹੜੇ, ਉੱਥੇ ਅਲੱਗ ਅਲੱਗ ਤਰੀਕੇ ਦੀ ਡਿਵੈਲਪਮੈਂਟ ਕਰਨ ਦੀ ਜ਼ਰੂਰਤ ਹੈ। ਸੋ ਇਨ ਵੇਰੀਅਸ ਫੇਜ਼ਿਸ ਆਫ ਇਕਨੋਮਿਕ ਡਿਵੈਲਪਮੈਂਟ ਸਟੇਟਸ ਨੇ ਜਿਹੜੀਆਂ ਅਲੱਗ ਅਲੱਗ ਇਕਨੋਮਿਕ ਡਿਵੈਲਪਮੈਂਟ ਦੇ ਫੇਜ਼ ਦੇ ਵਿੱਚ ਨੇ, ਕਿਸੇ ਨੂੰ ਪਾਵਰਟੀ ਇਸ਼ੂ ਆਪਣਾ ਖਤਮ ਚਾਹੀਦਾ, ਕਿਸੇ ਨੂੰ ਅਨਇੰਪਲੋਇਮੈਂਟ ਇਸ਼ੂ ਦੇ ਉੱਤੇ ਮੇਨ ਟੈਕਲਮੈਂਟ ਚਾਹੀਦੀ ਹੈ। ਸੋ ਵਿਦ ਦੇਅਰ ਓਨ ਸਟਰੈਂਥਸ ਐਂਡ ਵੀਕਨੈਸ, ਜਿਵੇਂ ਪੰਜਾਬ ਦੀ ਗੱਲ ਕਰ ਲਓ, ਕੇਰਲਾ ਦੀ ਗੱਲ ਕਰ ਲਓ, ਉਰੇ ਆਪਾਂ ਨੂੰ ਪਤਾ ਹੈ ਕਿ ਜਿਹੜੀ ਲਿਟਰੇਸੀ ਹੈ ਉਹ ਜ਼ਿਆਦਾ ਇਸ਼ੂ ਨਹੀਂ ਹੈ, ਪਰ ਬਿਹਾਰ ਦੀ ਗੱਲ ਕਰੋ ਉੱਥੇ ਲਿਟਰੇਸੀ ਬਹੁਤ ਜ਼ਿਆਦਾ ਇਸ਼ੂ ਹੈ, ਇਲਿਟਰੇਟ ਲੋਕ ਬਹੁਤ ਜ਼ਿਆਦਾ ਨੇ। ਸੋ ਇਸੇ ਤਰੀਕੇ ਲਈ ਜੇ ਹੁਣ ਉਹੀ ਪੁਰਾਣਾ ਪਲੈਨਿੰਗ ਕਮਿਸ਼ਨ ਹੁੰਦਾ 5 ਸਾਲਾਂ ਦੇ ਲਈ, ਉਹ ਪੂਰੇ ਦੇਸ਼ ਦੇ ਲਈ ਲਿਟਰੇਸੀ ਦੇ ਲਈ ਪਲਾਨ ਬਣਾ ਦਿੰਦੇ, ਪੰਜਾਬ ਤੇ ਕੇਰਲਾ 5 ਸਾਲ ਕੀ ਕਰਦੇ, ਜਿੱਥੇ ਪਹਿਲਾਂ ਹੀ ਲਿਟਰੇਸੀ ਠੀਕ ਹੈ, ਲੋਕ ਜ਼ਿਆਦਾ ਇਲਿਟਰੇਟ ਨਹੀਂ ਹੈ। ਸੋ ਇਸ ਤਰੀਕੇ ਦੇ ਨਾਲ ਉਹ ਪਲੈਨਿੰਗ ਕਮਿਸ਼ਨ ਦਾ ਕੰਮ ਹੁਣ ਦੇ ਮੌਜੂਦਾ ਸਮੇਂ ਦੇ ਵਿੱਚ ਬਿਲਕੁਲ ਹੀ ਬੇਕਾਰ ਹੋ ਗਿਆ ਸੀ, ਇਸੇ ਲਈ ਸਰਕਾਰ ਨੂੰ ਉਹਨੂੰ ਡਿਸੋਲਵ ਕਰਕੇ ਇੱਕ ਨਵੀਂ ਕਰੰਟ ਜਿਹੜੀ ਸਿਚੁਏਸ਼ਨ ਹੈ, ਕਰੰਟ ਜਿਹੜਾ ਆਪਣੀ ਇਕਨੋਮੀ ਦੀ ਹਾਲਾਤ ਚੱਲ ਰਹੇ ਨੇ, ਇੱਕ ਮਾਡਰਨਾਈਜੇਸ਼ਨ ਦੀ ਤਰਫ ਆਪਾਂ ਜਾ ਰਹੇ ਹਾਂ, ਡਿਵੈਲਪਡ ਇਕਨੋਮੀ ਦੀ ਤਰਫ ਜਾ ਰਹੇ ਹਾਂ, ਉਸ ਚੀਜ਼ ਨੂੰ, ਉਸ ਟਾਰਗੇਟ ਨੂੰ ਪੂਰਾ ਕਰਨ ਦੇ ਲਈ ਇੱਕ ਐਕਟਿਵ ਅਜਿਹੀ ਆਰਗੇਨਾਈਜੇਸ਼ਨ ਚਾਹੀਦੀ ਸੀ ਜਿਹੜੀ ਸਟੇਟਸ ਨੂੰ ਨਾਲ ਲੈ ਕੇ ਚੱਲੇ, ਹਰ ਇੱਕ ਸਟੇਟ ਨੂੰ। ਦੈਨ ਅ ਵਨ ਸਾਈਜ਼ ਫਿਟਸ ਆਲ ਅਪਰੋਚ ਟੂ ਇਕਨੋਮਿਕ ਪਲੈਨਿੰਗ ਆਪਸ਼ਨ, ਸੇਮ ਉਹੀ ਚੀਜ਼। ਪਹਿਲਾਂ ਪਲੈਨਿੰਗ ਕਮਿਸ਼ਨ ਕੀ ਸੀ ਕਿ ਉਹਨੇ ਪੂਰੇ ਦੇਸ਼ ਦੇ ਲਈ ਇੱਕ ਪਲਾਨ ਬਣਾਤਾ ਅਗਲੇ 5 ਸਾਲਾਂ ਦੇ ਲਈ, ਹੁਣ ਉਹ ਵਨ ਸਾਈਜ਼ ਫਿਟਸ ਆਲ ਅਪਰੋਚ ਨਹੀਂ ਕੰਮ ਆ ਰਹੀ ਸੀ। ਹੁਣ ਕੀ ਸੀਗਾ, ਇਸ ਤਰੀਕੇ ਦੇ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 5 ਸਾਲ ਕੁਝ ਸਟੇਟ ਨੂੰ ਵੇਟ ਕਰਨੀ ਪੈਂਦੀ, ਅਗਲੀ ਵਾਰੀ ਸ਼ਾਇਦ ਜਿਹੜੇ ਉਹਨਾਂ ਦੀ ਪ੍ਰੋਬਲਮ ਹੈ ਉਹ ਅਗਲੇ 5 ਸਾਲਾਂ ਪਲਾਨ ਦੇ ਵਿੱਚ ਆਉਂਦੀ। ਸੋ ਇਸ ਤਰੀਕੇ ਦੇ ਨਾਲ ਜੇ ਆਪਾਂ ਚੱਲੀ ਜਾਂਦੇ ਤਾਂ ਇੰਡੀਆ ਆਪਣੇ ਆਪ ਨੂੰ ਕੰਪੀਟੀਟਿਵ ਲੈਵਲ ਦੇ ਉੱਤੇ ਨਾ ਲਿਜਾ ਪਾਉਂਦੀ, ਗਲੋਬਲ ਇਕਨੋਮੀ ਵਿੱਚ ਇੰਡੀਆ ਸਟੈਂਡ ਆਊਟ ਨਾ ਕਰ ਪਾਉਂਦੀ, ਆਪਾਂ ਪਿਛੜੇ ਦੇ ਪਿਛੜੇ ਰਹਿ ਜਾਂਦੇ। ਸੋ ਇਸੇ ਲਈ ਦੇਸ਼ ਨੂੰ ਗਲੋਬਲ ਲੈਵਲ ਦੇ ਉੱਤੇ ਸਟੈਂਡ ਆਊਟ ਕਰਨ ਦੇ ਲਈ ਇੱਕ ਨਵੀਂ ਆਰਗੇਨਾਈਜੇਸ਼ਨ ਦੀ ਜ਼ਰੂਰਤ ਸੀ ਜੋ ਨੀਤੀ ਆਯੋਗ ਦੇ ਰੂਪ ਵਿੱਚ ਆਪਣੇ ਕੋਲ ਆਈ। ਨੈਕਸਟ ਹੈ ਜਿਹੜੀ ਨੀਤੀ ਆਯੋਗ ਹੈ, ਕਿਸੇ ਦੇ ਨਾਲ ਕੋਈ ਪੱਖਪਾਤ ਨਾ ਹੋਵੇ, ਕੋਈ ਸਟੇਟ ਦੇ ਨਾਲ ਕੋਈ ਬਾਇਸਨੈਸ ਨਾ ਹੋਵੇ, ਇਹਦੇ ਲਈ 7 ਸਿਧਾਂਤ ਉਹਨੇ ਆਪਣੇ ਤਿਆਰ ਕਰ ਲਏ, 7 ਪਿੱਲਰਸ ਨੇ ਨੀਤੀ ਆਯੋਗ ਦੇ ਕੰਮ ਕਰਨ ਦੇ ਫੋਰ ਇਫੈਕਟਿਵ ਗਵਰਨੈਂਸ। ਨੰਬਰ 1 ਹੈ ਪ੍ਰੋ ਪੀਪਲ, ਲੋਕਾਂ ਦੇ ਹਿੱਤ ਲਈ, ਸੋਸਾਇਟੀ ਤੇ ਉਹਨਾਂ ਜਿਹੜੇ ਇੰਡੀਵਿਜੂਅਲਸ ਨੇ ਉਹਨਾਂ ਦੀ ਹਰ ਤਰ੍ਹਾਂ ਦੀ ਡਿਮਾਂਡ ਨੂੰ, ਐਸਪੀਰੇਸ਼ਨ ਨੂੰ ਪੂਰੀ ਤਰ੍ਹਾਂ ਫੁਲਫਿਲ ਕਰਨ ਦਾ ਟਾਰਗੇਟ ਹੈ ਨੀਤੀ ਆਯੋਗ ਦਾ। ਨੈਕਸਟ ਹੈ ਪ੍ਰੋ ਐਕਟੀਵਿਟੀ, ਜੋ ਵੀ ਲੋਕ ਚਾਹੁੰਦੇ ਨੇ, ਲੋਕਾਂ ਦੀ ਰਿਸਪੋਂਸ ਦੇ ਅਕੋਰਡਿੰਗ, ਸਿਟੀਜ਼ਨਸ ਦੇ ਰਿਸਪੋਂਸ ਦੇ ਅਕੋਰਡਿੰਗ ਕੰਮ ਕਰਦੀ ਹੈ। ਪਾਰਟੀਸੀਪੇਸ਼ਨ, ਲੋਕਾਂ ਦਾ ਇਨਵੋਲਵਮੈਂਟ ਹੈ ਨੀਤੀ ਆਯੋਗ, ਅਲੱਗ ਅਲੱਗ ਤਰ੍ਹਾਂ ਦੇ ਇੰਡੈਕਸ ਕੱਢਦੀ ਹੈ, ਇਹ ਆਪਾਂ ਅੱਗੇ ਮੈਂ ਤੁਹਾਨੂੰ ਕਰੰਟ ਫੈਕਟਸ ਦੇ ਵਿੱਚ ਕਰਵਾਉਂਗੀ, ਅਲੱਗ ਅਲੱਗ ਤਰ੍ਹਾਂ ਦੇ ਇਹ ਸਰਵੇ ਕੱਢਦੀ ਹੈ ਜਿਹਦੇ ਅੰਦਰ ਲੋਕਾਂ ਦੀ ਪਾਰਟੀਸੀਪੇਸ਼ਨ ਲਈ ਜਾਂਦੀ ਹੈ, ਲੋਕਾਂ ਨੂੰ ਇਨਵੋਲਵ ਕੀਤਾ ਜਾਂਦਾ ਹੈ ਦੇਸ਼ ਦੀ ਪਲੈਨਿੰਗ ਦੇ ਵਿੱਚ। ਇੰਪਾਵਰਮੈਂਟ, ਵਿਮੈਨ ਨੂੰ ਹਰ ਖੇਤਰ ਦੇ ਵਿੱਚ ਇੰਪਾਵਰ ਕਰਨ ਦਾ ਕੰਮ ਕਰ ਰਹੀ ਹੈ ਨੀਤੀ ਆਯੋਗ, ਬਹੁਤ ਸਾਰੇ ਵਧੀਆ ਵਧੀਆ ਪ੍ਰੋਗਰਾਮਸ ਟਾਈਮ ਟੂ ਟਾਈਮ ਲਾਂਚ ਕਰਦੀ ਹੈ। ਇਨਕਲੂਜਨ ਆਫ ਆਲ, ਹਰ ਕਿਸੇ ਨੂੰ, ਕੋਈ ਗਰੀਬ, ਕੋਈ ਪਿੰਡ, ਕੋਈ ਕਿਸਾਨ, ਮਾਈਨੋਰਿਟੀ, ਐਸਸੀ, ਐਸਟੀ, ਓਬੀਸੀ, ਵਿਮੈਨ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਹੜੇ ਕੋਈ ਵਰਨਰੇਬਲ ਸੈਕਟਰ ਨੇ, ਵਰਨਰੇਬਲ ਲੋਕ ਨੇ,
ਉਹਨਾਂ ਨੂੰ ਸਾਰਿਆਂ ਨੂੰ ਇਨਵੋਲਵ ਕਰਕੇ ਨੀਤੀ ਆਯੋਗ ਆਪਣੀਆਂ ਪਾਲਿਸੀਆਂ ਤਿਆਰ ਕਰਦੀ ਹੈ। ਇਕੁਐਲਿਟੀ, ਦੇਸ਼ ਦੇ ਯੂਥ ਨੂੰ ਸਪੈਸ਼ਲੀ ਅਪੋਰਚੁਨਿਟੀਜ਼ ਪ੍ਰੋਵਾਈਡ ਕਰਵਾਉਣ ਦੇ ਲਈ ਨੀਤੀ ਆਯੋਗ ਦਾ ਬਹੁਤ ਵੱਡਾ ਯੋਗਦਾਨ ਹੈ। ਬਾਹਰੋਂ ਅਲੱਗ ਅਲੱਗ ਐਕਸਪਰਟਸ ਨੂੰ ਇੰਟਰਨੈਸ਼ਨਲ ਲੈਵਲ ਤੋਂ ਬੁਲਾਇਆ ਜਾਂਦਾ ਹੈ, MNCs ਨੂੰ ਬੁਲਾਇਆ ਜਾਂਦਾ ਹੈ, ਇਸ ਤਰੀਕੇ ਦੀਆਂ ਪਾਲਿਸੀਆਂ ਬਣਾਉਂਦੀ ਹੈ ਕਿ ਦੇਸ਼ ਦੇ ਅੰਦਰ ਜਿਹੜੇ ਫੋਰਨ ਦੇ ਅੰਟਰਪ੍ਰੈਨਰਸ ਨੇ, ਕੋਈ ਇੰਪੋਰਟੈਂਟ ਥਿੰਕ ਟੈਂਕਸ ਨੇ, ਉਹਨਾਂ ਨੂੰ ਬੁਲਾਇਆ ਜਾਵੇ ਅਤੇ ਫਿਰ ਦੇਸ਼ ਦਾ ਜਿਹੜਾ ਯੂਥ ਹੈ ਉਹਦੇ ਲਈ ਸਕਿੱਲ ਡਿਵੈਲਪਮੈਂਟ ਦਾ ਕੰਮ ਕਰਵਾਉਂਦੀ ਹੈ, ਉਹਨਾਂ ਨੂੰ ਹੋਰ ਅਪੋਰਚੁਨਿਟੀਜ਼ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ, ਸੈਲਫ ਇੰਪਲੋਇਮੈਂਟ ਦੀ ਅਪੋਰਚੁਨਿਟੀਜ਼। ਸੋ ਇਹਦੇ ਨਾਲ ਇਕੁਐਲਿਟੀ ਹੈ। ਦੈਨ ਲਾਸਟ ਵੈਰੀ ਇੰਪੋਰਟੈਂਟ, ਟਰਾਂਸਪੇਰੈਂਸੀ। ਨੀਤੀ ਆਯੋਗ ਕਹਿੰਦੀ ਹੈ ਕਿ ਮੈਂ ਹਰ ਇੱਕ ਸਟੇਟ ਨੂੰ, ਹਰ ਇੱਕ ਸਟੇਟ ਯੂਟੀ ਦੇ ਰੈਪ੍ਰੈਜੈਂਟੇਟਿਵ ਨੂੰ ਇਨਵੋਲਵ ਕਰਕੇ ਕੰਮ ਕਰ ਰਹੀ ਹਾਂ। ਕਿਉਂ? ਕਿਉਂਕਿ ਮੈਂ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਕੰਮ ਕਰਨਾ ਚਾਹੁੰਦੀ ਹਾਂ। ਸੋ ਨੀਤੀ ਆਯੋਗ ਦਾ ਜਿਹੜਾ ਕੰਮ ਹੈ ਬਿਲਕੁਲ ਹੀ ਟਰਾਂਸਪੇਰੈਂਟ ਤਰੀਕੇ ਨਾਲ ਹੁੰਦਾ ਹੈ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਸਟੇਟ ਦੇ ਭੇਦਭਾਵ ਤੋਂ। ਨੈਕਸਟ, ਹੁਣ ਜਿਹੜੇ ਦੋ ਤਿੰਨ ਇੰਪੋਰਟੈਂਟ ਸਲਾਈਡਸ ਨੇ, ਇਹਨਾਂ ਵਿੱਚ ਮੈਂ ਕੁਝ ਐਡੀਸ਼ਨਲ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਿਹੜੀ ਕਰੰਟ ਬੇਸਡ ਹੋਗੀ। ਆਪਾਂ ਨੂੰ ਪਤਾ ਹੈ ਨੀਤੀ ਆਯੋਗ ਕੁਝ ਇੰਪੋਰਟੈਂਟ ਇੰਡੈਕਸਿਸ, ਰਿਪੋਰਟਸ ਰਿਲੀਜ਼ ਕਰਦੀ ਹੈ ਜੋ ਐਗਜ਼ਾਮ ਦੇ ਵਿੱਚ ਡੈਫੀਨੇਟਲੀ ਪੁੱਛੀਆਂ ਜਾਂਦੀਆਂ ਨੇ। ਸੋ ਆਪਾਂ ਉਹ ਦੇਖਾਂਗੇ। ਨਾਲ ਹੀ ਸਭ ਤੋਂ ਪਹਿਲਾਂ ਨੀਤੀ ਆਯੋਗ ਦੀ ਜਿਹੜਾ ਐਡਮਿਨਿਸਟ੍ਰੇਟਿਵ ਸਟਰਕਚਰ ਹੈ ਉਹਦੇ ਵਿੱਚ ਇਸ ਟਾਈਮ ਕਰੰਟਲੀ ਕੌਣ ਕੌਣ ਕੰਮ ਕਰ ਰਿਹਾ ਹੈ, ਸਭ ਤੋਂ ਪਹਿਲਾਂ ਆਪਾਂ ਉਹ ਦੇਖਦੇ ਹਾਂ। ਸੋ ਇਸ ਟਾਈਮ ਚੇਅਰਪਰਸਨ ਕੌਣ ਨੇ? ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ। ਵਾਈਸ ਚੇਅਰਪਰਸਨ ਨੋਮੀਨੇਟਡ, ਅਪੋਇੰਟਡ ਬਾਏ, ਆਪਾਂ ਨੇ ਪੜ੍ਹਿਆ, ਪ੍ਰਾਈਮ ਮਿਨਿਸਟਰ ਸੁਮਨ ਬੈਰੀ ਵਾਈਸ ਚੇਅਰਪਰਸਨ ਨੇ ਨੀਤੀ ਆਯੋਗ ਦੇ। ਐਕਸ ਓਫੀਸ਼ੀਓ ਮੈਂਬਰ, ਇਹ ਮੈਂ ਤੁਹਾਨੂੰ ਦੱਸਿਆ ਸੀ, ਕਾਉਂਸਿਲ ਚੋਂ ਪ੍ਰਧਾਨ ਮੰਤਰੀ ਮੈਕਸੀਮਮ 4 ਮੈਂਬਰਸ ਨੂੰ ਇਨਕਲੂਡ ਕਰ ਸਕਦੇ ਆ, 4 ਮਿਨਿਸਟਰਸ ਨੂੰ। ਸੋ ਉਹ ਕੌਣ ਕੌਣ ਨੇ ਇਸ ਸਮੇਂ? ਅਮਿਤ ਸ਼ਾਹ, ਰਾਜਨਾਥ ਸਿੰਘ, ਨਿਰਮਲਾ ਸੀਤਾਰਮਨ, ਨਰਿੰਦਰ ਸਿੰਘ ਤੋਮਰ। ਸਪੈਸ਼ਲ ਇਨਵਾਈਟਿਸ, ਜੋ ਮੈਂ ਤੁਹਾਨੂੰ ਦੱਸਿਆ ਸੀ ਅਲੱਗ ਅਲੱਗ ਇਸ਼ੂਜ਼ ਦੇ ਉੱਤੇ ਕਈ ਵਾਰੀ ਕੋਈ ਸਲਾਹ ਲੈਣ ਦੇ ਲਈ ਐਕਸਪਰਟ ਐਡਵਾਈਸ ਦੇ ਲਈ ਬੁਲਾਏ ਜਾਂਦੇ ਨੇ। ਸੋ ਨਿਤਿਨ ਗਡਕਰੀ, ਪਿਊਸ਼ ਗੋਇਲ, ਦੈਨ ਵੀਰੇਂਦਰ ਕੁਮਾਰ, ਅਸ਼ਵਨੀ ਵੈਸ਼ਨਵ, ਰਾਓ ਇੰਦਰਜੀਤ ਸਿੰਘ। ਫੁੱਲ ਟਾਈਮ ਮੈਂਬਰ ਕਿਹੜੇ ਨੇ? ਵੀ ਕੇ ਸਰਸਵਤ, ਫਾਰਮਰ DRDO ਚੀਫ। ਮੈਂ ਤੁਹਾਨੂੰ ਦੱਸਿਆ ਸੀ ਕਿ ਦੋ ਅਜਿਹੇ ਮੈਂਬਰਸ ਹੁੰਦੇ ਨੇ ਜਿਹੜੇ ਰੋਟੇਸ਼ਨਲ ਬੇਸਿਸ ਤੇ ਰਹਿੰਦੇ ਨੇ। ਦੈਨ ਰਮੇਸ਼ ਚੰਦ, ਐਗਰੀਕਲਚਰ ਐਕਸਪਰਟ, ਡਾਕਟਰ VK ਪਾਲ, ਪਬਲਿਕ ਹੈਲਥ ਐਕਸਪਰਟ। ਸੋ ਇਹ ਜਿਹੜੇ ਫੁੱਲ ਟਾਈਮ ਮੈਂਬਰਸ ਨੇ, ਉਰੇ ਕਈ ਵਾਰੀ ਕੀ ਹੁੰਦਾ, ਰੋਟੇਸ਼ਨਲ ਬੇਸਿਸ ਤੇ ਹੁੰਦੇ ਨੇ। ਸੋ ਕਈ ਵਾਰੀ ਜ਼ਿਆਦਾ ਨੂੰ ਵੀ, ਜ਼ਿਆਦਾ ਦੀ ਐਡਵਾਈਸ ਲੈਣ ਦੇ ਲਈ ਵੀ ਬੁਲਾ ਲਿਆ ਜਾਂਦਾ ਹੈ। ਚੀਫ ਐਗਜ਼ੀਕਿਊਟਿਵ ਆਫਿਸਰ CEO, ਦਿਸ ਇਜ਼ ਵੈਰੀ ਵੈਰੀ ਇੰਪੋਰਟੈਂਟ, ਬਾਰ ਬਾਰ ਐਗਜ਼ਾਮੀਨੇਸ਼ਨ ਦੇ ਵਿੱਚ ਇਹ ਕੁਐਸਚਨ ਪੁੱਛਿਆ ਜਾਂਦਾ ਹੈ, ਚੀਫ ਐਗਜ਼ੀਕਿਊਟਿਵ ਆਫਿਸਰ ਕੌਣ ਨੇ? ਸੈਕਰੇਟਰੀ ਰੈਕ ਦੇ ਭਾਰਤ ਸਰਕਾਰ ਦੇ ਨੇ ਅਮਿਤਾਭ ਕਾਂਤ, ਵੈਰੀ ਇੰਪੋਰਟੈਂਟ ਨੇਮ। ਨੀਤੀ ਆਯੋਗ ਦੇ, ਆਈ ਐਮ ਰਿਪੀਟਿੰਗ, CEO ਇਸ ਅਮਿਤਾਭ ਕਾਂਤ, ਦਿਸ ਇਜ਼ ਵੈਰੀ ਵੈਰੀ ਇੰਪੋਰਟੈਂਟ ਫੋਰ ਐਗਜ਼ਾਮ। ਸੋ ਨੀਤੀ ਆਯੋਗ ਇੱਕ ਇੰਪੋਰਟੈਂਟ ਇੰਡੈਕਸ ਰਿਲੀਜ਼ ਕਰਦੀ ਹੈ ਜਿਹਦਾ ਨਾਮ ਹੈ ਇੰਡੀਆ ਇਨੋਵੇਸ਼ਨ ਇੰਡੈਕਸ, ਅਤੇ ਰੀਸੈਂਟਲੀ ਜਨਵਰੀ 2021 ਦੇ ਵਿੱਚ ਆਇਆ ਸੀ 2020 ਦਾ ਇਨੋਵੇਸ਼ਨ ਇੰਡੈਕਸ। ਸੋ ਇਹ ਬਹੁਤ ਇੰਪੋਰਟੈਂਟ ਐਗਜ਼ਾਮ ਦੇ ਲਈ, ਐਗਜ਼ਾਮ 'ਚ ਇਹ ਰੈਂਕ ਪੁੱਛੇ ਜਾ ਸਕਦੇ ਨੇ, ਕਿਹੜੀ ਸਟੇਟ ਕਿਹੜੀ ਕੈਟੇਗਰੀ ਵਿੱਚ, ਕਿਹੜੀ UT ਟੋਪ 'ਤੇ ਹੈ, ਲੋ 'ਤੇ ਹੈ। ਸੋ ਇਨੋਵੇਸ਼ਨ ਰਿਪੋਰਟ ਕਾਰਡ ਦੇ ਵਿੱਚ 2020 ਦੇ ਅੰਦਰ ਨੰਬਰ 1 ਤੇ ਮੇਜਰ ਸਟੇਟਸ ਦੇ ਵਿੱਚ ਰੈਂਕ ਹੈ ਕਰਨਾਟਕਾ ਦਾ, ਅਤੇ ਆਪਣੇ ਲਈ ਪੰਜਾਬ ਕਰੰਟ ਅਫੇਅਰ ਦਾ ਇੱਕ ਇੰਪੋਰਟੈਂਟ ਕੁਐਸਚਨ ਬਣਦਾ ਕਿ ਪੰਜਾਬ ਦਾ ਕਿਹੜਾ ਰੈਂਕ ਹੈ। ਸੋ ਦੈਟ ਇਜ਼ 10th। ਨੈਕਸਟ ਇਜ਼ ਨੌਰਥ ਈਸਟ ਅਤੇ ਹਿਲ ਸਟੇਟਸ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਨੰਬਰ 1, UTs ਅਤੇ ਸਿਟੀ ਸਟੇਟਸ ਦੇ ਵਿੱਚੋਂ ਦਿੱਲੀ ਨੰਬਰ 1। ਸੋ ਇਹ ਜਿਹੜਾ ਇੰਪੋਰਟੈਂਟ ਪੂਰਾ ਦਾ ਪੂਰਾ ਰਿਪੋਰਟ ਕਾਰਡ ਹੈ ਵਿਦ ਦੇਅਰ ਸਕੋਰ, ਤੁਸੀਂ ਦੇਖ ਸਕਦੇ ਹੋ, ਐਂਡ ਦਿਸ ਇਜ਼ ਵੈਰੀ ਵੈਰੀ ਇੰਪੋਰਟੈਂਟ ਫੋਰ ਐਗਜ਼ਾਮ। ਉਸ ਤੋਂ ਬਾਅਦ ਹੈ ਨੀਤੀ ਆਯੋਗ ਨੇ ਰੀਸੈਂਟਲੀ ਲਾਂਚ ਕੀਤਾ ਹੈ ਸਟੇਟ ਐਨਰਜੀ ਐਂਡ ਕਲਾਈਮੇਟ ਇੰਡੈਕਸ ਦਾ ਪਹਿਲਾ ਰਾਊਂਡ, ਦਿਸ ਇਜ਼ ਅਗੇਨ ਵੈਰੀ ਇੰਪੋਰਟੈਂਟ ਫੋਰ ਐਗਜ਼ਾਮ। ਇਹਦੇ ਅੰਦਰ ਸਟੇਟਸ ਨੂੰ 6 ਪੈਰਾਮੀਟਰਸ ਦੇ ਆਧਾਰ ਦੇ ਉੱਤੇ ਕੈਟੇਗਰਾਈਜ਼ ਕੀਤਾ ਜਾਂਦਾ ਹੈ। ਉਹ 6 ਪੈਰਾਮੀਟਰਸ ਕਿਹੜੇ ਨੇ? ਡਿਸਕੌਮਸ ਪਰਫਾਰਮੈਂਸ, ਜਿਹੜੇ ਉੱਥੇ ਪਾਵਰ ਸੈਕਟਰ, ਐਨਰਜੀ ਸੈਕਟਰ ਦੇ ਜਿਹੜੇ ਇੰਪੋਰਟੈਂਟ ਪਲਾਂਟਸ ਨੇ ਉਹਨਾਂ ਦੀ ਕੀ ਪਰਫਾਰਮੈਂਸ ਹੈ, ਐਕਸੈਸ, ਅਫੋਰਡੇਬਿਲਿਟੀ, ਰਿਲਾਇਬਿਲਿਟੀ ਆਫ ਐਨਰਜੀ, ਕਲੀਨ ਐਨਰਜੀ ਇਨੀਸ਼ੀਏਟਿਵ, ਐਨਰਜੀ ਐਫੀਸ਼ੀਐਂਸੀ, ਐਨਵਾਇਰਮੈਂਟ ਸਟੇਬਿਲਿਟੀ, ਸਸਟੇਨੇਬਿਲਿਟੀ, ਐਂਡ ਦੈਨ ਲਾਸਟ ਇਜ਼ ਨਿਊ ਇਨੀਸ਼ੀਏਟਿਵ, ਕਿਹੜੀ ਸਟੇਟ ਕਿੰਨੇ ਕਦਮ ਉਠਾ ਰਹੀ ਹੈ ਕਲਾਈਮੇਟ ਨੂੰ ਬਚਾਉਣ ਦੇ ਲਈ, ਐਨਰਜੀ ਦੀ ਐਫੀਸ਼ੀਐਂਟ ਯੂਟੀਲਾਈਜੇਸ਼ਨ ਲਈ। ਇਹ ਰੀਸੈਂਟਲੀ ਕਰੰਟ ਅਫੇਅਰ ਦੇ ਵਿੱਚ ਮੈਂ ਤੁਹਾਨੂੰ ਕਰਵਾਇਆ ਸੀ, ਐਂਡ ਦਿਸ ਇਜ਼ ਅਗੇਨ ਵੈਰੀ ਇੰਪੋਰਟੈਂਟ ਫੋਰ ਐਗਜ਼ਾਮ।
ਟਾਪ 3 ਸਟੇਟਸ ਲਾਰਜ ਸਟੇਟ ਕੈਟਾਗਰੀ ਵਿੱਚ ਆਈਆਂ ਨੇ ਗੁਜਰਾਤ ਕੇਰਲਾ ਪੰਜਾਬ ਵੈਰੀ ਇੰਪੋਰਟੈਂਟ ਫਾਰ ਐਗਜ਼ਾਮ ਟਾਪ 3 ਸਮਾਲ ਸਟੇਟਸ ਕੈਟਾਗਰੀ ਵਿੱਚ ਆਈਆਂ ਨੇ ਗੋਆ ਤ੍ਰਿਪੁਰਾ ਤੇ ਮਨੀਪੁਰ ਦੈਨ ਟਾਪ 3 ਯੂਟਿਸ ਚੰਡੀਗੜ੍ਹ ਦਿੱਲੀ ਦਮਨ ਐਂਡ ਦਿਊ ਦਾਦਰ ਐਂਡ ਨਾਗਰ ਹਵੇਲੀ So this is very, very important for exam. You must remember all the names of these states, UTs in different categories. One more thing, thonu exam de vich 6 parameters bhi puchhe ja sakde ne. So thonu eh vi pata honi chahide hai. So this was all about our today's demo lecture and first lecture from taxation subject for the course of excise and taxation inspector exam. I hope you liked the content and understood the concept well. If you have any query regarding this course or for any other thing, you can send me email on legalvictor02896@gmail.com. So this was all about today. Thank you and good luck.